अस्सलाम वालेकुम रहमतुल्लाहि वरकातुह। जी दोस्तों, की हाल चाल है? ठीक ठाक हो? उम्मीद करने सब ठीक ठाक होंगे। अल्लाह ताला सब ने अपने हिफ्ज़ ईमान रखे और सब अल्लाह करे सब खैर वाफियत दे नाल होंगे। बहुत अल्लाह एक कुंदे ना इस मशल लेंथ देखो, चौड़ाई है दी लेंथ बहुत जबरदस्त लेंथ है और पार लेंथ साजी है लेंथ ना जी जी है लेंथ फिर चौड़ाई भी है दी ना कुंदे दी बहुत जबरदस्त है। हाँ जी बहुत अल्लाह माशाल्लाह। और ऐ दी दम जी और ऐ दी आखे फलक शेर साढ़े ना दो तरह के कलर च ने, एक जोंसरे ने ते एक वैशी इन्हों का बाप है। इन्हों का यानी माँ एक ही बाप लैदा लैदा सी, इन्हों का बाप वैशी कबूतर सी। अद्धे चिट्टे बनते हैं जी जी और बहुत मुलायम और जटिल कबूतर है। फलक शेर कबूतर है जी, झाड़े पिया है शायद दूसरी साइड तो पूरे होने पर नहीं, इधर भी झाड़े पिया है। ए दी दोमे कबूतर दी क्या बात और ए दा पर और ए दी आखी ए कबूतर दा जेड़ा बाप सी ना दादा दा, सॉरी जेड़ा दादा मेरे को बहुत उड़िया 2015 च ना जेठ दे विच कई दफा टंके होया वी रात रहिंदा रहा माशाल्लाह। और अनबिलीवेबल गल सी, बड़ी जबरदस्त ओदियां परवाजा सन। अगो ओदा पोता है, इहदा बाप भी बहुत शानदार सी। और अली भाई जरा सामने ओदा मैं मजेदार चीज़ दिखावा दोस्तों नूं जिहड़ी बहुत जबरदस्त, तुहानूं मजा आएगा बगैर हच फड़े देखे तुहानूं मजा आएगा इहदी हड्डी दी शेप दा। हाँ जी उस्ताद जी नज़र आ रही, हाँ जी जिहड़ी चीज़ कह रहे दोस्त देख रहे हो वधिया चीज़ नूं गायब कर दिओ बिलकुल या इस तरह करके देख सकदे हो तुसीं। हाँ जी उस्ताद जी और इस तरह भी तो नजर आ रही होगी। हाँ जी क्या बात है ना। अच्छा जी मैंने एक वजाहती बयान भी एक देना चाहता दोस्तों को। देखो पता की चीज़ है, हर बंदे का अपना अपना शौक है। हर उस्ताद कोई भी उस्ताद जैसे पाकिस्तान या पाकिस्तान तो बाहर भी हर बंदा अपने इलम और अपने तजर्बे के मुताबिक गल करता है, क्योंकि कबूतरबाजी है ही तजर्बात उत्ते डिपेंड करती है। ये ना कोई सनत है ना कोई डिग्री है, तो तजर्बात ने मुशाहदात ने जो जिन्हें तुम कोशिश करते हो सीखने की, कोई और सीखते भी हो वो मुताबक हर बंदा गल करता। मैं कभी भी किसी भी परिंद बुरा या गलत नहीं किया हड्डी के मामले से। मैं जरूर यह गल करना कि यार चार तरह की हड्डी होंगी है जी सर। पहले नंबर की जी हड्डी होंगी ना मैं गोल हड्डी कहना जी। हाँ जी सर। दूसरे नंबर से जी हड्डी जिन्हों मैं सोचना वो जरा हल्की गोल होंगी, उन्होंने हाकी टाइप कहने। तीसरे नंबर एक हड्डी होंगी गुड टाइप, गुड टाइप हल्की जी बिल्कुल गुड तरह बनी होंगी है बिल्कुल। चौथे नंबर की जी हड्डी है ना उन्होंने मैं फ्लैट कहना, यानी कि चौथे दर्जे की है बिल्कुल घट उड़ी है। हम फर्क इन्हें की है, जी गोल हड्डी का कबूतर है ना एक तो जिनी मर्जी गर्मी पवे पिछे नहीं आता, प्रवास से प्रवास देता, बह के फौरन संभल जाता और प्रवास से प्रवास देता। यानी कि अगर तुम रोज भी डाओ तो कभी सुबह नहीं बेगा वो डिगी आएगा बिल्कुल। एक फर्क है। फिर जी गुड हड्डी है 100 से 90% वो ही कबूतर मौजूद होंगे ने लोगों को ज्यादा उड़ जाते बिल्कुल। और वो हड्डी अगर देखा जाए तो नंबर वन ही हैगी है जी गुड असी हाकी हड्डी कहने जी। वजह की है कि गोल हड्डी होंगी है बहुत घट बिल्कुल। यानी अगर तुम 100 परिंदा देखा ना, या मैं अपनी मिसाल देना अगर मेरे को 100 जोड़ा है ना तो 10 या 15 परिंदे की हड्डी बिल्कुल गोल होगी नून की तरह बिल्कुल। बाकी सारे की हाकी हड्डी वो ही ज्यादा परफॉर्म कर देने। मेरा सिर्फ लोगों को दसन का कहने का मकसद यह कि अगर तुहाडे कोल कभी गोल हड्डी ज्यादा गोल हड्डी का कबूतर आए तो उन्होंने संभाल लो, वो लोगो कुछ बना लो बिल्कुल। वो सारे गोल हड्डी के अपने तरह बच्चे नहीं कटेगा, वो हाकी हड्डी के भी कटेगा, हल्की यानी दरमियानी हड्डी के कटेगा, हल्की कश्ती भी कटेगा बिल्कुल। मकसद है कि कम ले लो, यह नहीं है कि सिर्फ वही चंगी है। उस तो यह प्रवास के कबूतर देखो ताकि सामभ भी डिपेंड करती है, कबूतर जी है ना एक अपनी साख होंगी पर बदन की जी सर जी, वो मुताबिक चलना है।
ਅਸੀਂ ਕਦੀ ਵੀ ਨਹੀਂ ਕਿ ਹੁਣ ਜਿਹੜੀ ਗੁੱਡ ਹੱਡੀ ਹੈ ਉਹ ਵੀ ਬਿਹਤਰੀਨ ਸ਼ਾਮ ਤੱਕ ਉਧਰ ਉੱਡਦੇ ਨੇ, ਜਿਹੜੀ ਹਲਕੀ ਜਿਹੀ ਹੋਕੀ ਤਰ੍ਹਾਂ ਉਹ ਵੀ ਬਿਹਤਰੀਨ ਉੱਡਦੇ ਨੇ। ਹਾਂ ਇੱਕ ਚੀਜ਼ ਦਾ ਮੈਂ ਜ਼ਰੂਰ ਕਹਾਂਗਾ ਕਿ ਜਿਹੜੀ ਫਲੈਟ ਹੱਡੀ ਨਾ ਬਿਲਕੁਲ ਫਲੈਟ ਹੁੰਦੀ ਔਰ ਹਾਰਡ ਹੁੰਦੀ ਉਹ ਕਬੂਤਰ ਨਹੀਂ ਉੱਡਦੇ। ਬਿਲ ਫਰਜ਼ੋ ਨਰਮ ਚ ਉੱਡ ਵੀ ਰਹੇ ਨੇ, ਜ਼ਰਾ ਕਿ ਗਰਮੀ ਪੈਂਤੀ ਤੋਂ ਉੱਤੇ ਜਾਂਦੀ ਤਾਂ ਬੈਕ ਆ ਜਾਂਦੇ ਨੇ, ਬਿਲਕੁਲ ਪਰਵਾਸ ਤੇ ਪਰਵਾਸ ਨਹੀਂ ਦਿੰਦੇ। ਸੁਬਹ ਉੱਡਣ ਲੱਗਿਆਂ ਵੀ ਤੰਗ ਕਰਦੇ ਨੇ, ਸੁਬਹ ਤੁਸੀਂ ਡਾਓਗੇ ਤਾਂ ਝੰਡੀ 'ਚ ਬਹਿ ਜਾਣਗੇ। ਸਿਰਫ ਇਹ ਫਰਕ ਹੈ, ਲੋਕ ਥੋੜ੍ਹਾ ਜਿਹਾ ਗਲਤ ਮਤਲਬ ਲੈ ਜਾਂਦੇ ਨੇ। ਜੀ ਸਰ ਜੀ, ਤੁਸੀਂ ਕਦੀ ਵੀ ਇਹ ਨਹੀਂ ਕਹੇਗਾ ਕਿ ਹੁਣ ਜਿਹੜੀ ਮੈਂ ਗੋਲ ਹੱਡੀ ਕਹਿੰਦਾ ਨਾ ਉਹ ਹਜ਼ਾਰਾਂ ਲੱਖਾਂ ਪਰਿੰਦਿਆਂ 'ਚ ਇੱਕ ਅੱਧਾ ਹੁੰਦਾ, ਬਿਲਕੁਲ ਹਾਂਜੀ। ਹੁਣ 200 ਲੱਭਣ ਚਲੇ ਜਾਣਗੇ ਤਾਂ ਮੈਨੂੰ ਕਹਿਣਗੇ ਉਸਤਾਦ ਉਹਨੇ ਸਾਨੂੰ ਕਿਹੜੇ ਪਾਸੇ ਲਾ ਦਿੱਤਾ, ਕਹਿਣਗੇ ਗੁੰਮਰਾਹ ਕਰਤਾ। 10,000 ਪਰਿੰਦਾ, 5-7, 10,000 ਪਰਿੰਦਾ ਦੇਖਣ ਤੋਂ ਬਾਅਦ ਤੁਹਾਨੂੰ 1-2 ਪਰਿੰਦੇ ਬੜੇ ਗੋਲ ਹੱਡੀ ਦੇ ਨਜ਼ਰ ਆਣਗੇ, ਬਿਲਕੁਲ ਹਾਂਜੀ। ਮਕਸਦ ਹੈਗਾ ਕਿ ਯਾਰ ਅਗਰ ਕਦੀ ਮਿਲਣ ਤਾਂ ਉਹਨਾਂ ਕੋਲੋਂ ਥੋੜ੍ਹਾ ਕੰਮ ਲੈ ਲਓ, ਬਿਲਕੁਲ ਹਾਂਜੀ। ਹਰ ਬੰਦੇ ਨੇ ਅੱਛੇ ਰੱਖੇ ਨੇ, ਬਲਕਿ ਮੈਂ ਕਹਾਂਗਾ ਜੀ ਲਾਹੌਰ ਨੂੰ ਅੱਲਾਹ ਤਾਲਾ ਨੇ ਸ਼ਰਫ ਦਿੱਤਾ, ਲਾਹੌਰ 'ਚ ਬੜਾ ਬੜਾ ਅੱਛਾ ਪਰਿੰਦਾ। ਮੈਂ ਤਾਂ ਅਲਹਮਦੁਲਿਲਾ ਵਿਜ਼ਿਟ ਕਰਦਾ ਰਹਿੰਦਾ, ਦੋਸਤਾਂ ਦੇ ਵੀ ਖੱਬੇ ਸੱਜੇ ਸਾਰੇ ਕਾਫੀ ਕਬੂਤਰ ਦੇਖੀ ਦਿੰਦੇ, ਬੜਾ ਬੜਾ ਅੱਛਾ ਪਰਿੰਦਾ। ਹਾਲਾਂ ਕਿ ਹੱਤਾ ਕਿ ਤੁਸੀਂ ਜੇ ਛੋਟੀ ਛੱਤ 'ਤੇ ਚਲੇ ਜਾਓ, ਕਿਸੇ ਬੱਚੇ ਕੋਲ ਚਲੇ ਜਾਓ, 1-2 ਪਰਿੰਦੇ ਕੋਈ ਬੜੇ ਵਧੀਆ ਨਜ਼ਰ ਆ ਜਾਂਦੇ ਨੇ, ਬਿਲਕੁਲ ਹਾਂਜੀ। ਅਤੇ ਬਹੁਤ ਇੱਕ ਕੁਆਂਟਿਟੀ ਦੇ ਵਿੱਚ ਲਾਹੌਰ ਦੇ ਵਿੱਚ ਅੱਛੇ ਪਰਿੰਦੇ ਮੌਜੂਦ ਨੇ ਔਰ ਨਜ਼ਰ ਵੀ ਆਉਂਦੇ ਨੇ। ਹਰ ਬੰਦਾ ਹੀ ਜਿਹੜਾ ਦਾਣਾ ਪਾਉਂਦਾ ਅੱਛੇ ਨਹੀਂ ਆਪਣੇ ਲੋਕ ਪਾਉਂਦਾ, ਬੇਸ਼ੱਕ ਹਾਂਜੀ। ਅਤੇ ਆਪਣੀ ਆਪਣੀ ਇੱਕ ਸਿਲੈਕਸ਼ਨ ਇਨਸਾਨ ਦੀ, ਮੈਂ ਆਪਣੇ ਤਜਰਬੇ ਦੇ ਮੁਤਾਬਕ ਜਿਹੜੀ ਗੱਲ ਮੇਰੇ ਤਜਰਬੇ 'ਚ ਆਈ ਉਡਾਣ ਦੇ ਮਾਮਲੇ 'ਚ, ਉਹ ਮੈਂ ਸ਼ੇਅਰ ਕੀਤੀ ਦੋਸਤਾਂ ਨਾਲ ਕਿ ਯਾਰ ਇਹ ਚੀਜ਼ ਜ਼ਿਆਦਾ ਅੱਛੀ ਹੈ, ਅਗਰ ਇਹ ਤੁਹਾਡੇ ਕੋਲ ਐਸਾ ਪਰਿੰਦਾ ਆਏ ਤਾਂ ਉਹਦੇ ਕੋਲੋਂ ਕੰਮ ਲੈ ਲਓ, ਉਹਨੂੰ ਜ਼ਾਇਆ ਨਾ ਕਰੋ। ਹੋਰ ਮਕਸਦ ਇਹ ਨਹੀਂ ਹੈ ਕਿ ਦੂਸਰੇ ਨਹੀਂ ਉੱਡਦੇ, ਸਾਡੇ ਕੋਲ ਵੀ ਅਕਸਰ ਅਗਰ ਜੇ ਮੇਰੇ ਕੋਲ ਛੱਤ ਬਿਲ ਫਰਜ਼ 100 ਪਰਿੰਦਾ ਪੱਕਾ ਹੈ ਨਾ, 90 ਪਰਿੰਦੇ ਦੂਸਰੀ ਹੱਡੀ ਦੇ ਨੇ, ਬਿਲਕੁਲ ਹਾਕੀ ਟੈਪ ਜਾਂ ਗੁੱਡ ਟੈਪ ਹੱਡੀ ਦੇ। 10% ਪਰਿੰਦੇ ਜਿਹੜੇ ਨੇ ਉਹ ਬਿਲਕੁਲ ਜ਼ਿਆਦਾ ਨੂਨ ਟੈਪ ਜਾਂ ਗੋਲ ਹੱਡੀ ਦੇ ਹੁੰਦੇ ਨੇ, ਉਹ ਬਹੁਤ ਕਲੀਲ ਪਰਿੰਦੇ ਹੁੰਦੇ ਨੇ, ਚੱਲ ਹੁੰਦੇ ਨੇ। ਲੇਕਿਨ ਅਗਰ ਉਹ ਹੋਣ ਤਾਂ ਉਹਨਾਂ ਕੋਲੋਂ ਕੰਮ ਲੈਣਾ ਚਾਹੀਦਾ, ਉਹਨਾਂ ਨੂੰ ਜ਼ਾਇਆ ਨਹੀਂ ਕਰਨਾ ਚਾਹੀਦਾ। ਤੁਸੀਂ ਮੈਰੀ ਜੀ, ਹਾਲਾਂਕਿ ਇਹ ਪਿੱਛੇ ਵੀ ਇੱਕ ਮੈਂ ਮਾਦੀ ਆਪਣੀ ਉੱਡਦੀ ਲੈਣ ਦੀ ਵਾਪਸ, ਯਾਨੀ ਕਿ ਉਹ ਬੜੀਆਂ ਰਾਤਾਂ ਰਹੀ ਗਰਮੀ 'ਚ, ਦੋਸਤਾਂ ਨੇ ਇਸਰਾਰ ਕੀਤਾ ਕਿ ਯਾਰ ਅੱਛਾ ਪਰਿੰਦਾ ਜ਼ਾਇਆ ਹੋਈ ਆ, ਬਾਅਦ ਕਰ ਨਹੀਂ ਵੀ ਰਾਤ ਰਹਿ ਕੇ ਆਉਂਦਾ, ਇਹਨੂੰ ਜੋੜਿਆਂ ਦੇ ਵਿੱਚ ਤੁਸੀਂ ਸ਼ਾਮਿਲ ਕਰ ਲਓ। ਅਤੇ ਜਿਹੜਾ ਇਸ ਤਰ੍ਹਾਂ ਦਾ ਅੱਛਾ ਪਰਿੰਦਾ ਹੋਵੇ ਉਹਦੇ ਕੋਲੋਂ ਥੋੜ੍ਹਾ ਕੰਮ ਦੇ ਲਓ। ਹੁਣ ਇਹ ਪਰਿੰਦਾ ਹੈ ਮੇਰੇ ਹੱਥ ਦੇ ਵਿੱਚ, ਇਹ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਇਹਦੀ ਅੱਗੋਂ ਮੰਦਰ ਤੁਸੀਂ ਦੇਖ ਸਕਦੇ ਹੋ, ਅੱਲਾਹ ਤਾਲਾ ਨੇ ਲਿਆ ਸੀ, ਇਹਨੂੰ ਸਟਰਕਚਰ ਲਾਇਆ, ਬਿਲਕੁਲ ਸਿਰਫ ਮੇਰਾ ਥੋੜ੍ਹਾ ਜਿਹਾ ਕਹਿਣ ਦਾ ਮਕਸਦ ਅਗਰ ਯਾਰ ਇਸ ਤਰ੍ਹਾਂ ਦਾ ਹੁਣ ਇਹ ਪਰਿੰਦਾ ਦੂਸਰਾ ਦਿਖਾਉਣਾ ਜੀ, ਇਹਦੀ ਉਹ ਹੱਡੀ ਨਹੀਂ ਹੈਗੀ ਜੀ, ਉਹਦੀ ਸੀ ਨਾ ਦੂਸਰੇ ਦੀ ਜਿਵੇਂ ਉਹਦੀ ਨਜ਼ਰ ਆ ਰਹੀ, ਲੇਕਿਨ ਇਹ ਵੀ ਸ਼ਾਮ ਤੱਕ ਬੱਚੇ ਡਾ ਰਿਹਾ, ਲੇਕਿਨ ਉਹ ਜ਼ਰਾ ਹਲਕੀ ਜੀ ਗੁੱਡੇ, ਯਾਨੀ ਅਗਰ ਇਹਦੀ 60% ਹੈ ਉਹਦੀ 90% ਇਹ ਹਲਕੀ ਜੀ ਇਹਦੀ ਗੁਲਾਈ ਹੈ, ਯਾਨੀ ਇਹਨੂੰ ਅਸੀਂ ਹਾਕੀ ਦੇ ਵਿੱਚ ਲੈਂਦੇ ਹਾਂ, ਇਹਦੇ ਉਸਤਾਦ ਜੀ ਜਿਹਨੂੰ ਸਮਝ ਬੂਝ ਹੋਏਗੀ ਉਹ ਹੀ ਸਿਲੈਕਸ਼ਨ ਕਰੇਗਾ, ਹਾਲਾਂਕਿ ਇਹਦਾ ਪਰ ਉਹਦੇ ਨਾਲੋਂ ਵੀ ਅੱਛਾ, ਹਾਂਜੀ ਪਰ ਇਹਦਾ ਦੂਸਰੇ ਬੰਦੇ ਨਾਲੋਂ ਜ਼ਿਆਦਾ ਅੱਛਾ, ਦੇਖੋ ਨਾ ਇਹਦੇ ਪਰ ਤੁਸੀਂ ਦੇਖ ਸਕਦੇ ਹੋ, ਉਹਦੇ ਝਾੜੇ ਪਿਆ, ਖੈਰ ਉਹਦਾ ਪਰ ਵੀ ਇਹੋ ਹੀ ਹੈ, ਇੱਕ ਹੀ ਖਾਨਦਾਨ ਦੇ ਨੇ ਦੋਨੋਂ, ਯਾਨੀ ਕਜ਼ਨ ਹੀ ਨੇ ਤਾਇਆ ਚਾਚਿਆਂ ਦੇ, ਉਹਦੇ ਜਿਸਮ ਵੱਲੋਂ ਪੁਆਇੰਟ ਵੱਧ ਹੈ, ਜਿਸਮ ਵੱਲੋਂ ਉਹਦਾ ਪੁਆਇੰਟ ਇੱਕ ਵੱਧ ਕਹਿ ਲਓ, ਪਰ ਲੋ ਫਿਲਹਾਲ ਇਹਦੇ ਕੰਪਲੀਟ ਪਰ ਨੇ। ਇਸ ਟਾਈਮ ਇਹਦਾ ਪਰ ਬਹੁਤ ਮਜ਼ੇਦਾਰ ਹੈ, ਇਹਦੀ ਲੈਂਥ ਵੀ ਕੋਈ ਉਹਨਾਂ ਕੋਈ 1 ਇੰਚ ਜ਼ਿਆਦਾ ਜਾਂ 2 ਇੰਚ ਜ਼ਿਆਦਾ ਹੈਗੀ, ਅਤੇ ਇਹ ਚੀਜ਼ਾਂ ਜਿਹੜੀਆਂ ਨਾ ਥੋੜ੍ਹੀਆਂ ਨੋਟ ਕਰਨ ਵਾਲੀਆਂ ਹੁੰਦੀਆਂ। ਅਤੇ ਅੱਗੋਂ ਜਿਹੜਾ ਕਬੂਤਰ ਨੂੰ ਨਾ ਇਨਸਾਨ ਨੇ ਬਣਾਉਣਾ ਚਲਾਉਣਾ ਖੁਦ ਹੁੰਦਾ ਜੀ, ਤੁਸੀਂ ਯਾਨੀ ਕਿ ਅੱਛਾ ਪਰਿੰਦੇ ਤੁਸੀਂ ਰੱਖੇ ਨੇ, ਇੱਕ ਅਜ਼ਮਾਏ ਨੇ ਤੁਹਾਡੇ ਕੋਲ ਇੱਕ ਅੱਛਾ ਬਲੱਡ ਤਿਆਰ ਹੋ ਗਿਆ ਅਜ਼ਮਾਉਣ ਤੋਂ ਬਾਅਦ, ਕਿਉਂਕਿ ਤੁਸੀਂ ਉਹਨਾਂ ਨੂੰ ਅਜ਼ਮਾ ਲਿਆ ਹਰ ਚੀਜ਼ ਕਰ ਲਈ, ਉਸ ਤੋਂ ਬਾਅਦ ਫਿਰ ਤੁਸੀਂ ਉਹਨਾਂ ਨੂੰ ਚਲਾਉਣਾ ਹੈ, ਚਲਾਉਣ ਵਾਸਤੇ ਅਸੀਂ ਕੋਸ਼ਿਸ਼ ਕਰਦੇ ਹਾਂ ਅੱਛੇ ਤੋਂ ਅੱਛਾ ਕਬੂਤਰ 'ਚ ਪਾਈਏ, ਯਾਨੀ ਕਿ ਕੋਸ਼ਿਸ਼ ਹੋਣੀ ਚਾਹੀਦੀ ਕਿ ਜਿੰਨੇ ਅੱਛੇ ਤੁਹਾਡੇ ਕੋਲ ਕਬੂਤਰ ਨੇ ਜਾਂ ਉਹਨਾਂ ਦੇ ਟੱਕਰ ਦਾ ਪਾਓ ਅਤੇ ਜਾਂ ਉਹਨਾਂ ਤੋਂ ਚੰਗਾ ਪਾਓ, ਹਲਕਾ ਪਾ ਕੇ ਤੁਸੀਂ ਮਜ਼ੀਦ ਖਰਾਬੀਆਂ ਲੈ ਜਾਓਗੇ, ਬਿਲਕੁਲ ਹਾਂਜੀ ਸਰ। ਅਤੇ ਕੋਸ਼ਿਸ਼ ਕਰਨੀ ਚਾਹੀਦੀ ਅੱਛੇ ਪਰਿੰਦੇ, ਹੁਣ ਇਹਦੀ ਦੇਖੋ ਇਹਦੀ ਹੱਥ ਦੇ ਵਿੱਚ ਇਹਦੀ ਉਹਦੀ ਹੱਡੀ ਦਾ ਬਹੁਤ ਫਰਕ ਹੈ, ਬਿਲਕੁਲ ਹਾਂਜੀ ਸਰ, ਇਹ ਨਹੀਂ ਕਿ ਇਹ ਬੁਰਾ, ਇਹ ਵੀ ਅੱਛਾ, ਇਹ ਬਿਹਤਰੀਨ ਕਬੂਤਰ ਹੈ। ਅਤੇ ਸਿਰਫ ਥੋੜ੍ਹਾ ਜਿਹਾ ਇਹ ਹੈਗਾ ਕਿ ਮੇਰੇ ਮੁਸ਼ਾਹਦੇ ਦੇ ਵਿੱਚ ਜਾਂ ਤਜਰਬੇ 'ਚ ਇੱਕ ਚੀਜ਼ ਆਈ ਹੈ ਕਿ ਜਿਹੜਾ ਜ਼ਿਆਦਾ ਗੋਲ ਹੱਡੀ ਦਾ ਕਬੂਤਰ ਹੁੰਦਾ ਨਾ ਜੀ, ਉਹ ਬਹੁਤ ਘੱਟ ਨਜ਼ਰ ਆਉਂਦਾ ਤੁਹਾਨੂੰ, ਬਿਲਕੁਲ ਹਾਂਜੀ ਸਰ, ਯਾਨੀ ਹਜ਼ਾਰਾਂ 'ਚੋਂ 1-2 ਪਰਿੰਦਾ ਹੁੰਦਾ, ਅਗਰ ਉਹ ਆਈਏ ਤਾਂ ਬੰਦੇ ਦੇਖੋ ਕੰਮ ਲਓ, ਕੰਮ ਲੈਣਾ ਚਾਹੀਦਾ, ਬਿਲਕੁਲ। ਨੈਕਸਟ ਵੀਕ ਇਨਸ਼ਾਅੱਲਾ ਕੋਈ ਨਾ ਕੋਈ ਪ੍ਰੋਗਰਾਮ ਦੋਸਤਾਂ ਨੂੰ ਦਿਖਾਵਾਂਗੇ, ਕਿਹੜੇ ਸਾਜੀ ਬਹੁਤ ਜੇ ਭਰਾ ਸਲਾਮ ਦਾ ਦੇ ਰਹੇ ਨੇ ਵਿੱਚ, ਸਾਰੇ ਦੋਸਤਾਂ ਨੂੰ ਬਹੁਤ ਬਹੁਤ ਸਲਾਮ ਜੀ, ਤੁਹਾਨੂੰ ਵੇਖਣ ਜੀ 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 ਦੋਸਤੋ, ਬਹੁਤ ਸ਼ੁਕਰੀਆ ਤੁਹਾਡੀ ਮੁਹੱਬਤ ਦਾ, ਤੁਹਾਡੇ ਪਿਆਰ ਦਾ। ਅਤੇ ਮੈਂ ਇੱਕ ਚੀਜ਼ ਜਾਣਨਾ ਔਰ ਦੋਸਤਾਂ ਨੂੰ ਇੱਕ ਰਿਕੁਐਸਟ ਵੀ ਕਰਾਂਗਾ ਕਿ ਕਿਸੇ ਵੀ ਚੀਜ਼ ਨੂੰ ਨਾ ਮਨਫੀ ਨਹੀਂ ਲੈਣਾ ਚਾਹੀਦਾ, ਅਸੀਂ ਇਨਸਾਨ ਹਾਂ, ਸਾਡੇ ਕੋਲੋਂ ਗਲਤੀ ਹੋ ਜਾਂਦੀ, ਕਿਸੇ ਕੋਲੋਂ ਵੀ ਹੋ ਸਕਦੀ ਹੈ, ਸਾਡੇ ਅਸੀਂ ਵੀ ਅਲਤੋਬਾ ਨੌਜ਼ੁਬਿੱਲਾ ਕੋਈ ਕੰਪਲੀਟ ਨਹੀਂ ਹੈਗੇ, ਸਾਡੇ 'ਚ ਬੜੀਆਂ ਕਮੀਆਂ ਕੁਤਾਈਆਂ ਨੇ, ਅੱਲਾਹ ਤਾਲਾ ਸਾਡੇ ਗੁਨਾਹ ਮਾਫ਼ ਕਰੇ, ਸਾਡੇ ਅੱਬਾਂ ਦੇ ਪਰਦਾ ਪਾਏ, ਪਰ ਅੱਲਾਹ ਨੇ ਪਰਦਾ ਪਾਇਆ ਕਿ ਲੋਕ ਪਿਆਰ ਕਰਦੇ ਨੇ, ਮੁਹੱਬਤ ਕਰਦੇ ਨੇ, ਯਾਨੀ ਕਿ
ਅਸੀਂ ਕੋਸ਼ਿਸ਼ ਕਰਦੇ ਹਾਂ ਲੋਕਾਂ ਨੂੰ ਅੱਛੀ ਗੱਲ ਕਰਨ ਦੀ, ਆਪਣੇ ਦਿਲ ਦੀ ਗੱਲ ਕਰਨ ਦੀ, ਕਿ ਬਨਾਵਟੀ ਗੱਲ ਨਾ ਹੋਵੇ, ਉਹ ਗੱਲ ਕਰੀਏ ਜਿਹੜੀ ਸਾਡੇ ਦਿਲ ਦੀ ਔਰ ਸਾਡੇ ਮੁਸ਼ਾਹਦੇ ਦੇ ਵਿੱਚ ਆਈਏ, ਯਾਨੀ ਕੋਈ ਸੁਣੀ ਸੁਣਾਈ ਜਾਂ ਫਰਜ਼ੀ ਗੱਲ ਨਾ ਅਸੀਂ ਕਰੀਏ, ਅਤੇ ਦੋਸਤਾਂ ਨੂੰ ਅੱਛਾ ਸ਼ੋਅ ਕਰਾਈਏ, ਅੱਛੀ ਗੱਲ ਹੀ ਦੱਸੀਏ, ਅਤੇ ਕਮੀ ਕੁਤਾਈ ਅਗਰ ਹੋਈਏ ਤਾਂ ਅਸੀਂ ਉਹਦੇ ਕੋਲੋਂ ਅੱਲਾ ਕੋਲੋਂ ਮਾਫ਼ੀ ਮੰਗਾਂਗੇ ਇਸ ਚੀਜ਼ ਦੀ, ਕਿਉਂਕਿ ਇਨਸਾਨ ਹੈ, ਇਨਸਾਨ ਕੋਲੋਂ ਗਲਤੀ ਹੋ ਵੀ ਜਾਂਦੀ ਹੈ, ਬਾਜ਼ਕਾਤ ਇਨਸਾਨ ਦਾ ਸਮਝਾਉਣ ਦਾ ਤਰੀਕਾ ਵੀ ਥੋੜ੍ਹਾ ਮੁਖਲਿਫ ਹੋ ਜਾਂਦਾ, ਬੰਦਾ ਕਹਿੰਦਾ ਕੁਛ ਚਾਹ ਰਿਹਾ ਹੁੰਦਾ ਲੇਕਿਨ ਉਹ ਤਰੀਕਾ ਉਹਦਾ ਹੋਰ ਹੋ ਜਾਂਦਾ, ਅਤੇ ਇਸੇ ਲਈ ਹਮੇਸ਼ਾ ਪੋਜ਼ੀਟਿਵ ਹੀ ਸੋਚਣਾ ਚਾਹੀਦਾ ਔਰ ਪੋਜ਼ੀਟਿਵ ਸੋਚ ਰੱਖਣੀ ਚਾਹੀਦੀ ਹੈ, ਅਤੇ ਦੋਸਤਾਂ ਦਾ ਬਹੁਤ ਸ਼ੁਕਰੀਆ ਜੀ, ਅੱਲਾ ਹਾਫਿਜ਼, ਅਸਲਾਮ ਵਾਲੇਕੁਮ।